ਇਕ ਓੰਕਾਰ ਸਤਗੁਰ ਪ੍ਰਸਾਦ ਰਾਗ ਸ੍ਰੀ ਰਾਗ ਮਹੱਲਾ ਪਹਿਲਾ ਘਰ ਪਹਿਲਾ ਮੋਤੀ ਤਾ ਮੰਦਰ ਉਸ ਰਹਿ ਰਤਨੀ ਤਾ ਹੋਏ ਜੜਾਓ ਤਾ ਦਾ ਮਤਲਬ ਜੇ ਉਸ ਰਹਿ ਜੇ ਉਸਰ ਪਹਿਣ ਜੇ ਮੋਤੀਆਂ ਦੇ ਮਹਿਲ ਮਾੜੀਆਂ ਉਸਰ ਪਹਿਣ ਜੇ ਉਹ ਰਤਨਾ ਨਾਲ ਜੜੇ ਜਾਣ ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੇ ਚਾਓ ਕੁੰਗੂ ਯਾਨੀ ਕੇਸਰ ਅਗਰ ਯਾਨੀ ਸੁਗੰਧਿਤ ਲੱਕੜ ਸੁਗੰਧਿਤ ਲੱਕੜ ਲੀਪ ਯਾਨੀ ਲਿਪਾਈ ਕਰਕੇ ਜੇ ਉਹਨਾਂ ਮਹਿਲਾਂ ਨੂੰ ਕਸਤੂਰੀ ਕੇਸਰ ਸੁਗੰਧਿਤ ਲੱਕੜ ਤੇ ਚੰਦਨ ਨਾਲ ਲਿਪਾਈ ਕਰਕੇ ਚਾਓ ਚੜੇ ਮਤ ਦੇਖ ਪੁਲਾ ਵਿਸਰੈ ਤੇਰਾ ਚਿੱਤ ਨਾ ਆਵੈ ਨਾਉ ਤਾਂ ਵੀ ਇਹ ਸਭ ਕੁਝ ਵਿਅਰਥ ਹੈ ਮੈਨੂੰ ਖਤਰਾ ਹੈ ਕਿ ਇਨ੍ਹਾਂ ਮਹਿਲ ਮਾੜੀਆਂ ਨੂੰ ਵੇਖ ਕੇ ਕਿਤੇ ਹੈ ਪ੍ਰਭੂ ਮੈਂ ਤੈਨੂੰ ਭੁਲਾ ਨਾ ਬੈਠਾਂ ਕਿਤੇ ਤੇਰਾ ਨਾਮ ਮੇਰੇ ਚਿੱਤ ਵਿੱਚ ਨਾ ਟਿਕੇ ਹਰ ਬਿਨ ਜਿਓ ਜਲ ਬਲ ਜਾਓ ਪ੍ਰਭੂ ਤੋਂ ਵਿਛੜ ਕੇ ਜਿੰਦ ਸੜ ਬਲ ਜਾਂਦੀ ਹੈ ਮੈਂ ਆਪਣਾ ਗੁਰ ਪੁੱਛ ਦੇਖਿਆ ਅਵਰ ਨਾਹੀ ਥਾਉ ਰਹਾਉ ਮੈਂ ਆਪਣੇ ਗੁਰੂ ਨੂੰ ਪੁੱਛ ਕੇ ਵੇਖ ਲਿਆ ਹੈ ਕਿ ਪ੍ਰਭੂ ਦੀ ਯਾਦ ਤੋਂ ਬਿਨਾ ਹੋਰ ਕੋਈ ਥਾ ਨਹੀਂ ਜਿੱਥੇ ਸ਼ਾਂਤੀ ਮਿਲੇ ਧਰਤੀ ਤਾ ਹੀਰੇ ਲਾਲ ਜੜਤੀ ਪਲੰਗ ਲਾਲ ਜੜਾਓ ਜੇ ਧਰਤੀ ਹੀਰੇ ਲਾਲਾਂ ਨਾਲ ਜੜੀ ਜਾਏ ਜੀ ਪਲੰਗ ਉੱਤੇ ਲਾਲ ਜੜੇ ਜਾਣ ਮੋਣੀ ਮੁਖ ਮਣੀ ਸੋਹੈ ਕਰੇ ਰੰਗ ਪਸਾਓ ਮੋਣੀ ਯਾਨੀ ਸੁੰਦਰ स्त्री ਰੰਗ ਯਾਨੀ ਪਿਆਰ ਪਸਾਓ ਯਾਨੀ ਖੇਡ ਰੰਗ ਪਸਾਓ ਮਤਲਬ ਪਿਆਰ ਭਰੀ ਖੇਡ ਜੇ ਮੇਰੇ ਸਾਹਮਣੇ ਉਹ ਸੁੰਦਰੀ ਹਾਵ ਭਾਵ ਕਰੇ ਪਿਆਰ ਭਰੀ ਖੇਡ ਕਰੇ ਜਿਸ ਦੇ ਮੂੰਹ ਉਤੇ ਮਣੀ ਸੋਭ ਰਹੀ ਹੋਵੇ ਮਤ ਦੇਖ ਭੂਲਾ ਵਿਸਰੈ ਤੇਰਾ ਚਿੱਤ ਨਾ ਆਵੇ ਨਾਉ ਤਾਂ ਵੀ ਇਹ ਸਭ ਕੁਝ ਵਿਅਰਥ ਹੈ ਮੈਨੂੰ ਖਤਰਾ ਹੈ ਕਿ ਅਜੇ ਹੀ ਸੁੰਦਰ ਥਾਂ ਤੇ ਅਜੇ ਹੀ ਸੁੰਦਰੀ ਨੂੰ ਵੇਖ ਕੇ ਕਿਤੇ ਮੈਂ ਹੇ ਪ੍ਰਭੂ ਤੈਨੂੰ ਵਿਸਰ ਨਾ ਜਾਵਾਂ ਕਿਤੇ ਤੇਰਾ ਨਾਮ ਮੇਰੇ ਚਿੱਤ ਵਿੱਚ ਹੀ ਨਾ ਟਿਕੇ ਸਿੱਧ ਹੋਵਾ ਸਿੱਧੀ ਲਾਈ ਰਦ ਅੱਖਾਂ ਆਓ ਸਿੱਧ ਯਾਨੀ ਜੋਗੀ ਸiddhi ਯਾਨੀ ਜੋਗ ਸਮਾਧੀ ਰਿੱਧੀ ਯਾਨੀ ਵਰਕਤਾ ਚਮਤਕਾਰ ਜੇ ਮੈਂ ਜੋਗੀ ਬਣ ਜਾਵਾਂ ਤੇ ਸ਼ਕਤੀਆਂ ਯਾਨੀ ਚਮਤਕਾਰਾਂ ਨੂੰ ਬੁਲਾ ਲਵਾਂ ਗੁਪਤ ਪ੍ਰਗਟ ਹੋਏ ਬੈਸਾ ਲੋਕ ਰੱਖੇ ਭਾਉ ਬੈਸਾ ਯਾਨੀ ਬੈਠਾ ਭਾਉ ਸਤਕਾਰ ਜੇ ਮੈਂ ਕਦੇ ਲੁਕ ਸਕਾਂ ਤੇ ਕਦੇ ਪ੍ਰਤੱਖ ਹੋ ਕੇ ਬੈਠ ਜਾਵਾਂ ਤਾਂ ਸਾਰਾ ਜਗਤ ਜੇ ਮੇਰਾ ਆਦਰ ਵੀ ਕਰਨ ਲੱਗ ਜਾਏ ਮਤ ਦੇਖ ਭੂਲਾ ਵੀਸਰੈ ਤੇਰਾ ਚਿੱਤ ਨਾ ਆਵੇ ਨਾਉ ਤਾ ਵੀ ਇਹ ਸਭ ਕੁਝ ਵਿਰਥ ਹੈ ਮੈਨੂੰ ਖਤਰਾ ਹੈ ਕਿ ਨਾ ਰਿੱਧੀਆਂ ਸਿੱਧੀਆਂ ਨੂੰ ਵੇਖ ਕੇ ਕਿਤੇ ਮੈਂ ਇਹ ਪ੍ਰਭੂ ਤੈਨੂੰ ਭੁਲਾ ਨਾ ਬੈਠਾਂ ਕਿਤੇ ਤੇਰਾ ਨਾਮ ਮੇਰੇ ਚਿੱਤ ਵਿੱਚ ਹੀ ਨਾ ਟਿਕੇ ਸੁਲਤਾਨ ਹੋਵਾ ਮੇਲ ਲਸ਼ਕਰ ਤਖਤ ਰਾਖਾ ਪਾਓ ਮੇਲ ਯਾਨੀ ਇਕੱਠਾ ਕਰਕੇ ਲਸ਼ਕਰ ਫੌਜਾਂ ਜੇ ਮੈਂ ਫੌਜਾਂ ਇਕੱਠੀਆਂ ਕਰਕੇ ਬਾਦਸ਼ਾਹ ਬਣ ਜਾਵਾਂ ਹੁਕਮ ਹਾਸਲ ਕਰੀ ਬੈਠਾ ਨਾਨਕਾ ਸਬਵਾਓ ਹਾਸਲ ਕਰੀ ਯਾਨੀ ਮੈਂ ਹਾਸਲ ਕਰ ਲਵਾਂ ਵਾਓ ਯਾਨੀ ਹਵਾ ਸਮਾਨ ਯਾਨੀ ਵਿਅਰਥ ਜੇ ਮੈਂ ਤਖਤ ਉਤੇ ਬੈਠਾ ਬਾਦਸ਼ਾਹੀ ਦਾ ਹੁਕਮ ਚਲਾ ਸਕਾਂ ਤਾਂ ਵੀ ਹੈ ਨਾਨਕ ਇਹ ਸਭ ਕੁਝ ਵਿਅਰਥ ਹੈ ਮਤ ਦੇਖ ਭੂਲਾ ਬਿਸਰੈ ਤੇਰਾ ਚਿੱਤ ਨਾ ਆਵੇ ਨਾਓ ਮੈਨੂੰ ਖਤਰਾ ਹੈ ਕਿ ਰਾਜ ਭਾਗ ਵੇਖ ਕੇ ਕਿਤੇ ਮੈਂ हे ਪ੍ਰਭੂ ਤੈਨੂੰ ਭੁਲਾ ਨਾ ਬੈਠਾਂ ਕਿਤੇ ਤੇਰਾ ਨਾਮ ਮੇਰੇ ਚਿੱਤ ਵਿੱਚ ਟਿਕੇ ਹੀ ਨਾ ਸ੍ਰੀ ਰਾਗ ਮਹੱਲਾ ਪਹਿਲਾ ਕੋਟ ਕੋਟੀ ਮੇਰੀ ਆਰਜਾ ਪਵਣ ਪੀਣ ਅਪਿਆਓ ਕੋਟ ਕੋਟੀ ਯਾਨੀ ਕਰੋੜਾਂ ਸਾਲ ਆਰਜਾ ਯਾਨੀ ਉਮਰ ਪੀਣ ਯਾਨੀ ਪੀਣਾ ਅਪਿਆਓ ਮਤਲਬ ਖਾਣਾ ਜੇ ਮੇਰੀ ਕਰੋੜਾਂ ਸਾਲ ਉਮਰ ਹੋ ਜਾਏ ਜੇ ਹਵਾ ਮੇਰਾ ਖਾਣਾ ਪੀਣਾ ਹੋਵੇ ਭਾਵ ਮੈਂ ਹਵਾ ਦੇ ਆਸਰੇ ਹੀ ਜਿਉ ਸਕਾਂ ਚੰਦ ਸੂਰਜ ਦੁਏ ਗੁਫਾ ਨਾ ਦੇਖਾਂ ਸੁਪਨੇ ਸੌਣ ਨਾ ਥਾਓ ਗੁਫਾ ਯਾਨੀ ਗੁਫਾ ਵਿੱਚ ਰਹਿ ਕੇ ਸੌਣ ਥਾਓ ਯਾਨੀ ਸੌਣ ਦੀ ਥਾਂ ਜੇ ਮੈਂ ਕਿਸੇ ਗੁਫਾ ਵਿੱਚ ਬਹਿ ਕੇ ਚੰਦ ਅਤੇ ਸੂਰਜ ਦੋਹਾਂ ਨੂੰ ਕਦੇ ਨਾ ਵੇਖਾਂ ਭਾਵ ਕਿ ਦਿਨ ਰਾਤ ਮੈਂ ਗੁਫਾ ਵਿੱਚ ਬੈਠ ਕੇ ਸਮਾਧੀ ਲਈ ਰੱਖਾਂ ਜੇ ਸੁਪਨੇ ਵੀ ਸੌਣ ਦੀ ਥਾਂ ਨਾ ਮਿਲੇ ਜੇ ਸੁਪਨੇ ਵਿੱਚ ਵੀ ਮੈਨੂੰ ਸੌਣ ਦੀ ਥਾਂ ਨਾ ਮਿਲੇ ਮਤਲਬ ਜੇ ਮੈਂ ਕਦੀ ਸੌਂ ਵੀ ਨਾ ਸਕਾਂ ਭੀ ਤੇਰੀ ਕੀਮਤ ਨਾ ਪਵੈ ਹਉ ਕੇਵੜ ਆਖਾ ਨਾਉ ਪੀ ਯਨੀ ਫੇਰ ਵੀ ਹਉ ਮੈਂ ਕੇਵੜ ਮਤਲਬ ਕਿਤਨਾ ਵੱਡਾ ਨਾਉ ਯਨੀ ਵਡਿਆਈ ਤਾਂ ਵੀ ਹੈ ਪ੍ਰਭੂ ਮੇਥੋਂ ਤੇਰਾ ਮੁੱਲ ਨਹੀਂ ਪੈ ਸਕਦਾ ਮੈਂ ਤੇਰੀ ਕਿਤਨੀ ਕੋ ਵਡਿਆਈ ਦਸਾਂ ਸਾਚਾ ਨਿਰੰਕਾਰ ਨਿਜ ਥਾਏ ਥਾਏ ਯਾਨੀ ਥਾਂ ਵਿੱਚ ਨਿਜ ਥਾਏ ਆਪਣੇ ਆਪ ਵਿੱਚ ਸਦਾ ਕਾਇਮ ਰਹਿਣ ਵਾਲਾ ਨਿਰਆਕਾਰ ਨਿਰ ਆਕਾਰ ਪ੍ਰਮਾਤਮਾ ਆਪਣੇ ਆਪ ਵਿੱਚ ਹੀ ਟਿਕਿਆ ਹੋਇਆ ਹੈ ਭਾਵ ਉਸ ਨੂੰ ਕਿਸੇ ਹੋਰ ਦੇ ਆਸਰੇ ਦੀ ਲੋੜ ਨਹੀਂ ਸੁਣ ਸੁਣ ਆਖਣ ਆਖਣਾ ਜੇ ਭਾਵੈ ਕਰੇ ਤਮਾਏ ਰਹਾਓ ਜੇ ਭਾਵੈ ਯਾਨੀ ਜੇ ਪ੍ਰਭੂ ਨੂੰ ਚੰਗਾ ਲੱਗੇ ਤਮਾਏ ਯਾਨੀ ਖਿੱਚ ਤਾਂਗ ਕਰੇ ਯਾਨੀ ਪੈਦਾ ਅਸੀਂ ਜੀਵ ਇੱਕ ਦੂਜੇ ਤੋਂ ਸੁਣ-ਸੁਣ ਕੇ ਹੀ ਉਸ ਪ੍ਰਭੂ ਦੀ ਬਜ਼ੁਰਗੀ ਦਾ ਬਿਆਨ ਕਰਦੇ ਰਹਿੰਦੇ ਹਾਂ ਪਰ ਇਹ ਕੋਈ ਨਹੀਂ ਦੱਸ ਸਕਦਾ ਕਿ ਉਹ ਕਿੰਨਾ ਕੁ ਵੱਡਾ ਹੈ ਜੇ ਪ੍ਰਭੂ ਨੂੰ ਚੰਗਾ ਲੱਗੇ ਤਾਂ ਜੀਵ ਦੇ ਅੰਦਰ ਆਪਣੀ ਸਿਫਤ ਦੀ ਤਾਂਗ ਪੈਦਾ ਕਰ ਦਿੰਦਾ ਹੈ ਕੁਸਾ ਕਟਿਆ ਵਾਰ-ਵਾਰ ਪੀਸਣ ਪੀਸਾ ਪਾਏ ਕੁਸਾ ਯਾਨੀ ਕੁਸਾਂ ਜੇ ਮੈਂ ਆਪਣੇ ਆਪ ਨੂੰ ਕੋਸੁੱਟਾਂ ਕਟੀਆਂ ਯਾਨੀ ਜੇ ਮੈਂ ਆਪਣੇ ਆਪ ਨੂੰ ਰਤਾ ਰਤਾ ਕੱਟਦਿਆਂ ਪੀਸਣ ਯਾਨੀ ਚੱਕੀ ਵਿੱਚ ਪਾਏ ਯਾਨੀ ਪਾ ਕੇ ਜੇ ਤਪਾਂ ਦੇ ਕਸ਼ਟ ਦੇ ਦੇ ਕੇ ਮੈਂ ਆਪਣੇ ਸਰੀਰ ਨੂੰ ਕੋਸੁੱਟਾਂ ਮੁੜ ਮੁੜ ਰਤਾ ਰਤਾ ਕੱਟਦਿਆਂ ਚੱਕੀ ਵਿੱਚ ਪਾ ਕੇ ਪੀ ਦਿਆਂ ਅੱਗੀ ਸੇਤੀ ਜਾਲੀਆ ਪਸਮ ਸੇਤੀ ਰਲ ਜਾਓ ਸਤੀ ਯਾਨੀ ਨਾਲ ਸੇਤੀ ਅਗੀ ਸੇਤੀ ਜਾਲੀਆ ਭਸਮ ਸੇਤੀ ਰਲ ਜਾਓ ਸੇਤੀ ਯਾਨੀ ਨਾਲ ਜਾਲੀਆ ਯਾਨੀ ਜੇ ਮੈਂ ਸਾੜ ਦਿਆਂ ਅਗ ਨਾਲ ਸਾੜ ਸੁੱਟਾਂ ਤੇ ਆਪਣੇ ਆਪ ਨੂੰ ਸੁਆ ਨਾਲ ਰਲਾ ਦਿਆਂ ਭੀ ਤੇਰੀ ਕੀਮਤ ਨਾ ਪਵੈ ਹਉ ਕੇਵਡ ਆਖਾ ਨਾਓ ਇਤਨੇ ਤਪ ਸਾਧ ਕੇ ਵੀ ਹੈ ਪ੍ਰਭੂ ਤੇਰੇ ਬਰਾਬਰ ਦਾ ਹੋਰ ਕਿਸੇ ਨੂੰ ਲੱਭ ਨਹੀਂ ਸਕਦਾ ਮੈਂ ਤੇਰੀ ਵਡਿਆਈ ਦੱਸਣ ਜੋਗਾ ਨਹੀਂ ਹਾਂ ਪੰਖੀ ਹੋਏ ਪੰਖੀ ਹੋਏ ਕੈ ਜੇ ਪਵਾ ਸੈ ਅਸਮਾਨੀ ਜਾਓ ਸੈ ਯਾਨੀ ਸੈਂਕੜੇ ਜੇ ਮੈਂ ਪੰਛੀ ਬਣ ਕੇ ਉੱਡਾਂ ਤੇ ਸੈਂਕੜੇ ਅਸਮਾਨਾਂ ਤੱਕ ਪਹੁੰਚ ਸਕਾਂ ਨਦਰੀ ਕਿਸੈ ਨਾ ਆਵੋ ਨਾ ਕਿਛ ਪੀਆ ਨਾ ਖਾਓ ਨਦਰੀ ਨਾ ਆਵੋ ਯਾਨੀ ਮੈਂ ਨਾ ਦਿਸਾਂ ਜੇ ਮੈਂ ਕਿਸੇ ਨੂੰ ਦਿਸ ਨਾ ਸਕਾਂ ਖਾਵਾ ਪੀਵਾ ਵੀ ਕੁਝ ਨਾ ਬੀ ਤੇਰੀ ਕੀਮਤ ਨਾ ਪਵੈ ਹਉ ਕੇਵੜ ਆਖਾ ਨਾਓ ਇਤਨੀ ਪੌਂਚ ਰਖਦਾ ਹੋਇਆ ਵੀ हे ਪ੍ਰਭੂ ਮੈਂ ਤੇਰੇ ਬਰਾਬਰ ਦਾ ਹੋਰ ਕੋਈ ਨਹੀਂ ਲੱਭ ਸਕਦਾ ਮੈਂ ਤੇਰੀ ਵਡਿਆਈ ਦੱਸਣ ਜੋਗਾ ਨਹੀਂ ਨਾਨਕ ਕਾਗਦ ਲਖਮਣਾ ਪੜ ਪੜ ਕੀਚੈ ਭਾਉ ਕਾਗਦ ਯਾਨੀ ਕਾਗਜ਼ ਕੀਚੈ ਯਾਨੀ ਕੀਤਾ ਜਾਏ ਭਾਉ ਯਾਨੀ ਸ਼ਰਧਾ ਵਿਸ਼ਵਾਸ हे नानक जे लखमणा कागज होण ओन्ना नु मुड़ मुड़ के पढ़ के ते शरदा कीती जावे मसू तोट ना आवई लेखण पौण चलाओ मसू यानी स्याही दी जे स्याही दी भी कदे टूट ना आवे ते मैं हवा नु कलम बना लवा पी तेरी कीमत ना पवे हौ केवड आखा नाऊ ताबी हे प्रभु ਮੈਂ ਤੇਰਾ ਮੁੱਲ ਨਹੀਂ ਪਾ ਸਕਦਾ ਮੈਂ ਤੇਰੀ ਵਡਿਆਈ ਦੱਸਣ ਜੋਗਾ ਨਹੀਂ ਹਾਂ